करिए ना साहब थले विच दो चार बंदे गाल वाले भी सीगे। मैं पढ़ लिया पुत्र नाम, कोई गल नहीं, विल अप्रोच यू सून, कोई मसले वाली गल नहीं। विच तुसी मैं जे आप प्रितपाल दी जगह ते घूम मुंडा हुंदा ते इत्थे आप ठोकवां जवाब दिता देख के तुसीं भी हैरान हो जाओगे। अजकल जिथे सारे गायक ही अपने घर बैठ के सोशल मीडिया राही लाइव होके अपने फैंस अते दूसरे कलाकारां नाल गलबात कर रहे हैं, इसे तरह एमी विर्क भी सोशल मीडिया उपर लाइव गल कर रहे सन, जिस विच कुछ फैंस वालों गालां वाले कमेंट्स नूं देख के एमी नूं गुस्सा आ गया ते उन्होंने सब कुछ कह दिता जो कि तुसीं खुद इस वीडियो विच देख सकदे हो। ਹੋਰ ਆਪਾਂ ਜੇ ਸਿਆਣੀ ਗੱਲ ਤੇ ਨਾਮ ਕਾ ਕੇ ਕੋਈ ਹਾ ਹਾ ਹੀ ਕਰ ਦਈਏ ਤੁਹਾਡੀ ਮੇਰੇ ਸੱਜੇ ਮਿੱਤਰ ਵਿੱਚ ਨੀਚੇ ਕਮੈਂਟ ਬਹੁਤ ਕਰੀ ਜਾਂਦੇ ਆ ਮੇਰੇ ਸਾਰੇ ਯਾਰ ਦੋਸਤ ਨੇ ਤੇ ਮੈਂ ਹੁਣ ਜਾਣ ਕੇ ਉਹਨਾਂ ਦੇ ਨਾਮ ਲੈਣ ਡਿਆ ਕਿਉਂਕਿ ਕਿੰਨੇ ਜਣੇ ਆ ਤੇ ਇੱਕ ਅੱਧੇ ਦਾ ਵੀ ਵਿੱਚੋਂ ਨਾਮ ਲਿਆ ਗਿਆ ਜਾਂ ਰਹਿ ਗਿਆ ਫਿਰ ਉਹ ਕਰਨਗੇ। ਮੈਂ ਨੋਟਿਸ ਕਰੀਏ ਨਾ ਸਭ ਥੱਲੇ ਵਿੱਚ ਦੋ ਚਾਰ ਬੰਦੇ ਗਾਲਾਂ ਵਾਲੇ ਵੀ ਸੀਗੇ। ਮੈਂ ਪੜ੍ਹ ਲਿਆ ਪੁੱਤਰ ਨਾਮ, ਕੋਈ ਗੱਲ ਨੀ, ਵਿਲ ਅਪਰੋਚ ਯੂ ਸੂਨ, ਕੋਈ ਮਸਲੇ ਵਾਲੀ ਗੱਲ ਨੀ। ਵਿੱਚ ਤੁਸੀਂ ਮੈਂ ਜੇ ਆਪ ਪ੍ਰਿਤਪਾਲ ਦੀ ਜਗ੍ਹਾ ਤੇ ਕੋਈ ਮੁੰਡਾ ਹੁੰਦਾ ਤੇ ਇੱਥੇ ਆਪਾਂ ਕਿਹੜੀ ਗੱਲੋਂ ਤੁਸੀਂ ਪੰਜਾਬੀ ਵੀ ਲਾਈਕ ਲਵ ਯੂ ਤੇ ਮੈਂ ਤੈਨੂੰ ਕੋ ਕਿਹਾ ਬਿਨਾਂ ਵਜੇ ਤੂੰ ਥੱਲੇ ਕਦੇ ਕੁਛ ਕਹਿੰਦੇ ਆ ਕਦੇ ਕੁਛ ਕਹੀ ਜਾਂਦੇ ਕਦੇ ਤੁਸੀਂ ਕੁਛ ਕਹੀ ਜਾਂਦੇ ਕੋਈ ਮਸਲਾ ਦਿੱਕਤ ਪਰੇਸ਼ਾਨੀ ਹੈ ਤੂੰ ਕੋਈ ਮੈਨੂੰ ਤਾਂ ਲੱਗਦੇ ਨੀ ਕੋਈ ਦਿੱਕਤ ਪਰੇਸ਼ਾਨੀ ਕਿਉਂਕਿ ਪਹਿਲੇ ਨੰਬਰ ਤੇ ਗੱਲ ਮੈਨੂੰ ਮਿਲੇ ਕਿਸੇ ਨੂੰ 2 ਮਹੀਨੇ ਹੋ ਗਏ ਮਸਲੇ ਤੇ ਕੀ ਹੋਣਾ 2 ਮਹੀਨਿਆਂ ਤੋਂ ਤੇ ਘਰ ਬੈਠੇ ਮਸਲੇ ਕਾਹਦੇ ਹੋਣੇ ਤੇ ਫਿਰ ਐਵੇਂ ਵਾ ਬਿਨਾਂ ਵਜ੍ਹਾ ਕੋਈ ਦਿੱਕਤ ਪਰੇਸ਼ਾਨੀ ਇੱਕ ਸਭ ਤੋਂ ਨੰਬਰ 1 ਗੱਲ ਹੈ ਵੀ ਇੰਟੈਂਸ਼ਨ ਬੜੀ ਛੇਤੀ ਕਹਿੰਦੇ ਲੋਕੀ ਵੀ ਸਾਡਾ ਨਾਂ ਲੈਣ ਵੀ ਆਹ ਫਲਾਣੇ ਬੰਦੇ ਨੇ ਕਹਿ ਸੀਗਾ ਉਹ ਇੱਥੇ ਕਮੈਂਟ ਕੀ ਕਰ ਲਾਂਗੇ ਡਾਰਲਿੰਗ ਆਪਾਂ ਕੀ ਇੱਥੇ ਕਿਸੇ ਨੂੰ ਕੁਛ ਕਹਿ ਲਾਂਗੇ। ਸੋ ਇਹ ਆ ਵੀ ਜਦੋਂ ਕਈ ਉਦੋਂ ਨੇ ਕਹਿੰਦੇ ਸਵੇਰੇ 5:30-6 ਵਜੇ ਮੈਂ ਇੰਨਾ ਮਤਲਬ 4 ਵਜੇ ਉੱਠਿਆ ਮੈਂ ਵਧੀਆ ਇੰਨਾ ਸੋਹਣਾ ਮੂਡ ਸਵੇਰੇ 5:30 ਵਜੇ ਮੈਂ ਆਇਆ ਉੱਪਰ ਤੇ ਮੈਂ ਆ ਕੇ ਜਿਮ ਲਾਉਣ ਲੱਗਿਆ ਸੀ ਮੈਂ ਲਾਈਵ ਹੋ ਗਿਆ ਮੈਂ 4-5 ਮਿੰਟ ਲਾਈਟ ਜੀ ਬੜੀ ਸੋਹਣੀ ਜੀ ਮੈਂ ਲਾਈਵ ਆ ਤੇ ਮੇਰੇ ਨਾਲ ਮਨਿੰਦਰ ਐਡ ਹੋ ਗਿਆ ਤੇ ਉਹਦੇ ਕਮੈਂਟ ਕਰੀ ਜਾਂਦੇ ਥੱਲੇ 5:30 ਉੱਠਿਆ ਜੇ ਮੈਂ ਹਨਾ ਤੂੰ ਦੇਖ ਇੰਨਾ ਸਮਾਈਲ ਹੱਸ ਕੇ ਸਾਰਿਆਂ ਨਾਲ ਗੱਲ ਕਰਦੇ ਪਏ ਸੀ ਵਿੱਚੋਂ ਬਟ ਜਨਤਾ ਨੇ ਹਟਣਾ ਨੀ ਗਾ ਉਹ ਵਿੱਚੋਂ ਇੱਕ ਅੱਧਾ ਸੀਗਾ ਇਹੋ ਜਿਹਾ ਖਰੇ ਉਹ ਕੀ ਜਾਂ ਦੇ ਸੁੱਤਾ ਨੀ ਹੋਣਾ ਜਾਂ ਉੱਠ ਪਿਆ ਹੋਣਾ ਤੇ ਉਹ ਪਤਾ ਨੀ ਉਹਨੇ ਕੀ ਉਹੋ ਜਿਹੀ ਗੱਲ ਕਹੀ ਫਿਰ ਉਹ ਮੈਨੂੰ ਵੀ ਹੁਣ ਪਤਾ ਕੀ ਚੱਕਰ ਹੈ ਹੁਣ ਕਲਾਕਾਰ ਆ ਜੰਮੇ ਪਲੇ ਦੇ ਇੱਥੋਂ ਦੀਆਂ ਸਾਰੇ ਹੈ ਤੇ ਪੰਜਾਬੀ ਹੋਈਆਂ ਸਾਰੇ ਜਮੇ ਤੁਸੀਂ ਆ ਜਿਹੜੇ ਕਮੈਂਟ ਕਰਦੇ ਆਈ ਆ ਬਟ ਉਦੋਂ ਚਲੋ ਜਦੋਂ ਅਸੀਂ ਮਤਲਬ ਮੈਂ ਪੜ੍ਹਦਾ ਹੁੰਦਾ ਉਦੋਂ ਮੋਬਾਈਲ ਨੀ ਸੀ ਹੁੰਦਾ ਉਦੋਂ ਦੂਜਾ ਮੋਬਾਈਲ ਹੁੰਦਾ ਸੀ ਤੇ ਤਾਂ ਕਰਕੇ ਉਦੋਂ ਅਸੀਂ ਅਸੀਂ ਤਾਂ ਕਦੇ ਕਿਸੇ ਨੂੰ ਕੁਛ ਕਿਹਾ ਨੀ ਵੀਰ ਨਾ ਜਿਦਾਂ ਕਿਸੇ ਨੂੰ ਕੋਈ ਗੱਲ ਕਰੇ ਵੀ ਗੱਲ ਕਹੀ ਆ ਨਾ ਕਿਸੇ ਨੂੰ ਮਾੜਾ ਚੰਗਾ ਬੋਲਿਆ ਪਤਾ ਨੀ ਕੀ ਮਿਲਦਾ ਗਿਆ ਕਵਾ ਕੇ ਹਨਾ। ਤੇ ਦੋਸਤੋ ਤੁਹਾਨੂੰ ਕੀ ਲੱਗਦਾ ਕਿ ਐਮੀ ਵਿਰਕ ਨੇ ਇਸ ਲਾਈਵ ਵਿੱਚ ਗਾਲਾਂ ਕੱਢਣ ਵਾਲਿਆਂ ਨੂੰ ਜਿਸ ਹਿਸਾਬ ਨਾਲ ਜਵਾਬ ਦੇ ਕੇ ਠੋਕਿਆ ਉਹ ਬਿਲਕੁਲ ਸਹੀ ਹੈ ਜਾਂ ਨਹੀਂ ਕਮੈਂਟ ਬਾਕਸ ਵਿੱਚ ਆਪਣੀ ਰਾਏ ਜ਼ਰੂਰ ਦੱਸਣਾ। ਧੰਨਵਾਦ, ਫਿਰ ਮਿਲਾਂਗੇ ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ।